वाहे गुरु जी का खालसा, वाहे गुरु जी की फतेह। अनमोल विचार चैनल विच आप सब दा स्वागत है। अपनी अज दी वीडियो दा विषय है कि सवेरे वसाखी वाले दिन अपने घर दे विच मेरियां भैणां मेरे वीर एक काम जरूर करन। तो फिर वो किहड़े काम ने उन्हां बारे आप अज दी वीडियो दे विच गल करांगे। इस करके वीडियो नूं पूरा ध्यान दे नाल जरूर सुनना अते वीडियो सुनदिआं सुनदिआं कमेंट बॉक्स दे विच जाके धन गुरु गोबिंद सिंह साहिब जी जरूर लिख के आना। तो आओ अज दी वीडियो शुरू करते हैं। देखो जी, कल दे दिन वास्ते खास क्यों कहा गया है ये काम करन नूं, क्योंकि आप सब जानते हैं सवेरे विसाख की संगरांद का पवित्र दिहाड़ा है। विसाख की संगरांद वाले दिन असी विसाखी का त्यौहार मनाने हैं। विसाखी के त्यौहार के इतिहास बारे सिख धर्म का बच्चा बच्चा जानता है कि इस दिन मेरे कलगीधर पातशाह जी ने खंडे बाटे का अमृत छका के पंज प्यारियां नूं सिंह सजा के बाद विच उन्हां तों आप अमृत छकिया। सतगुर सच्चे पातशाह ने 13 अप्रैल 1699 ईस्वी नूं खालसा पंथ की सिरजना की सी। इस करके इस दिन की सिख धर्म दे विच खास महत्ता है। सारियां ही सिख संगतां इस दिन नूं बड़े ही प्यार सत्कार श्रद्धा दे नाल मनाउंदियां ने अते जिन्नी भी सेवा हो सके ना उन्नी ही सेवा करदियां ने। कोई सेवा करदा है गुरबाणी दा पाठ करके, कोई सेवा करदा है लंगरां दे विच योगदान पाके, कोई गुरु घर दे विच जाके बर्तना दी सेवा करदा है, कोई लंगर पकाउण दी सेवा करदा है, कोई जोड़े साफ करदा है, भाव कि हर तरीके दे नाल कोशिश की जाती है कि असी अपने गुरु नानक पातशाह कलगीधर पातशाह जी की खुशी हासिल करिए। पर असल खुशी तो सानू उदो मिलनी है ना जो आप गुरु वाले बनांगे। तो गुरु वाले जेकर बन गए हैं तो फिर तो वधाई दे पात्र हैं। पर जेकर अजे तक सतगुरु सच्चे पातशाह जी कृपा नहीं हुई, साडा कोई माड़ा कर्म अगे आ रहा है, तो कल दे दिन आपां कलगीधर पातशाह दे चरणां दे विच बेनती करनी है कि सतगुरु सच्चे पातशाह साढ़े ते भी तरस करो, साढ़े भी माड़े लेखां दे वरके जरूर पाड़ो अते सानू अपने गुरु चरणां दे विच थां बख्शो। कल दा दिन बड़ा ही पवित्र दिन आ। वैसे तो हर एक दिन खास हुंदा है, पवित्र हुंदा है। हर वो वेला घड़ी पवित्र है जिस वेले घड़ी दे विच आपां अपने सतगुरु सच्चे पातशाह दा नाम जपदे आ, अपने मालक नूं याद करदे आ। पर यह दिन इतिहासक ने, यह दिन वह ने जिस दिन दे विच सानू साडी पहचान मिली, साडे उत्ते इन्नी कृपा हुई। इस दिन खास मुख रखदिया हो कुछ खास काम जरूर करने हैं। सब तो पहला हर सिख के घर के हर जी नूं सवेरे अमृत वेले उठना चाहिए है। अमृत वेले उठ के इशनान करके गुरबाणी का पाठ करना है। जिवें तन की मैल पानी दे नाल कीता होया इशनान साफ कर देता है ना, उस तरह साढ़े मन की मैल दूर करनी है गुरबाणी के पाठ ने। तो सवेरे आपां पहला पानी दे नाल इशनान करना है, फिर बाणी दे नाल भाव के गुरबाणी का पाठ जरूर करना है। पहला कोशिश करिए कि पंज बाणियां का पाठ किया जाए। पर जेकर पंज बाणियां का पाठ नहीं कर सकते तो घट्टो घट जपजी साहब जी का पाठ, चौपाई साहब जी की बाणी अते छे पौड़ियां आनंद साहब जी का जाप जरूर करिए। अते जिहड़े घट पढ़े लिखे ने जां बिल्कुल पढ़े लिखे नहीं जो गुरबाणी का पाठ नहीं कर सकते, वह मूल मंत्र जी का जाप जां फिर वाहिगुरु जी का जाप जरूर करिए, क्योंकि कल दा साडा एक एक पल गुरु चरणां दे लेखे लगना चाहिए है, गुरु की याद दे विच बीतना चाहिए है। तो सब तो पहला शुरुआत अमृत वेले तो, फिर इशनान, फिर गुरबाणी का पाठ, फिर अरदास बेनती करनी है। अते अरदास बेनती करके सतगुरु सच्चे पातशाह तो गुरु चरणों की दात मंगनी है कि सतगुरु सच्चे पातशाह साडे उत्ते कृपा करो, मेरे परिवार ते मेरे बच्चियां ते कृपा करो कि सानू भी अपने गुरु चरणों दे नाल जोड़ो। क्योंकि देखो जी, असल सेवा यही है कि असी गुरु वाले बनीए। असल खुशी असल बरकत यही है जिस दिन आप गुरु वाले बन जावांगे। तो सवेर के दिन आप अरदासां बेनतियां जरूर करनियां ने। अते जिन्हां मावां नूं लगता है कि साडे बच्चे गलत राहे पै चुके ने, गलत संगत करते ने, भाव कि वह चाहुंदियां ने कि साडे बच्चे सही रस्ते ते आउण, तां उन्होंने सवेरे जरूर ही कलगीधर पातशाह दे चरणां दे विच अरदास बेनती करनी है कि पातशाह कृपा करो, तुसी ही
ਇਹਨੂੰ ਸਿੱਧੇ ਰਾਹੀਂ ਪਾ ਸਕਦੇ ਹੋ, ਤੁਸੀਂ ਹੀ ਆਪਣੇ ਚਰਨਾਂ ਦੇ ਨਾਲ ਜੋੜ ਸਕਦੇ ਹੋ, ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਉੱਤੇ ਕਿਰਪਾ ਜ਼ਰੂਰ ਕਰਨਗੇ। ਤਾਂ ਪਹਿਲਾ ਕੰਮ ਇਹ, ਅਤੇ ਦੂਸਰਾ ਕੰਮ, ਕੱਲ੍ਹ ਨੂੰ ਹਰੇਕ ਗੁਰਸਿੱਖ ਦੇ ਘਰ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਤਾਂ ਬਣਨੀ ਚਾਹੀਦੀ ਹੈ ਨਾ, ਕਿਉਂਕਿ ਕਿੰਨਾ ਵੱਡਾ ਦਿਨ ਆ। ਅਸਲ ਜਨਮ ਦਿਨ ਆਪਣਾ ਕੱਲ੍ਹ ਨੂੰ ਆ, ਤਾਂ ਹਰ ਘਰ ਦੇ ਵਿੱਚ ਮਿੱਠੇ ਤੋਂ ਸ਼ੁਰੂਆਤ ਹੋਣੀ ਚਾਹੀਦੀ ਆ। ਪਹਿਲੇ ਸਮਿਆਂ ਦੇ ਵਿੱਚ ਹਰ ਸੰਗਰਾਂਦ ਵਾਲੇ ਦਿਨ ਬੀਬੀਆਂ ਕੜਾਹ ਪ੍ਰਸ਼ਾਦ ਦੀ ਦੇਗ ਜ਼ਰੂਰ ਬਣਾਉਂਦੀਆਂ ਸੀ। ਕਹਿੰਦੀਆਂ ਸੀ ਮਹੀਨੇ ਦੀ ਸ਼ੁਰੂਆਤ ਮਿੱਠੇ ਤੋਂ ਕਰਨੀ ਆ, ਅਤੇ ਕੜਾਹ ਪ੍ਰਸ਼ਾਦ ਦੀ ਦੇਗ ਨਾ ਬਣਾਉਂਦੀਆਂ ਸੀ, ਕਿਉਂਕਿ ਕੜਾਹ ਪ੍ਰਸ਼ਾਦ ਦੀ ਦੇਗ ਦੇ ਵਿੱਚ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਆ। ਤਾਂ ਬੀਬੀਆਂ ਪਾਠ ਕਰਦੀਆਂ ਹੋਈਆਂ ਆਪਣੇ ਘਰ ਦੇ ਵਿੱਚ, ਆਪਣੀ ਰਸੋਈ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਖੁਦ ਤਿਆਰ ਕਰਦੀਆਂ ਸੀ। ਪਰ ਹੌਲੀ ਹੌਲੀ ਆਪਾਂ ਇਹ ਕੰਮ ਕਰਨਾ ਛੱਡ ਦਿੱਤਾ, ਹੁਣ ਬਸ ਗੁਰੂ ਘਰ ਜਾਂਦੇ ਹਾਂ, ਉੱਥੇ ਪੈਸੇ ਦੇ ਕੇ ਅਰਦਾਸ ਬੇਨਤੀ ਕਰਵਾ ਦਿੰਦੇ ਹਾਂ। ਉੱਥੇ ਵੀ ਸੇਵਾ ਕਰੋ, ਜ਼ਰੂਰ ਕਰੋ, ਪਰ ਘਰ ਦੇ ਵਿੱਚ ਵੀ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਜ਼ਰੂਰ ਬਣਾਉਣੀ ਆ, ਅਤੇ ਖਾਸ ਕਰਕੇ ਕੱਲ੍ਹ ਦੇ ਦਿਨ ਤਾਂ ਜ਼ਰੂਰ ਬਣਨੀ ਚਾਹੀਦੀ ਆ। ਅਤੇ ਜਿਹੜੀਆਂ ਮੇਰੀਆਂ ਭੈਣਾਂ ਬਣਾ ਸਕਦੀਆਂ ਨੇ ਉਹ ਜ਼ਰੂਰ ਬਣਾਉਣ, ਬਿਲਕੁਲ ਵੀ ਇਸ ਕੰਮ ਦੀ ਘਾਲੋ ਨਾ ਕਰਨ, ਜਿੰਨਾ ਕੁ ਬਣਾ ਸਕਦੇ। ਇਹ ਨਹੀਂ ਵੀ ਆਪਾਂ ਪਾਈਆ ਅੱਧਾ ਕਿਲੋ ਸਵਾ ਕਿਲੋ ਦੀ ਦੇਗ ਬਣਾਉਣੀ ਆ, ਜਿੰਨੀ ਕੁ ਵੀ ਗੁੰਜਾਇਸ਼ ਹੈ ਨਾ, ਉਨਾ ਹੀ ਘਰ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਆਪਣੇ ਘਰ ਦੇ ਜੀਆਂ ਨੂੰ ਛਕਾਉਣੀ ਆ। ਅਤੇ ਕਈ ਭੈਣਾਂ ਕਹਿ ਦਿੰਦੀਆਂ ਫਿਰ ਭੋਗ ਕਿੱਦਾਂ ਲਾਈਏ, ਹਨਾ, ਜਿਹੜੇ ਤਾਂ ਘਰ ਦੇ ਜੀ ਅੰਮ੍ਰਿਤਧਾਰੀ ਨੇ ਉਹਨਾਂ ਨੂੰ ਤਾਂ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਆਪਾਂ ਭੋਗ ਲਗਾਉਣਾ ਹੈ। ਪਰ ਜੇਕਰ ਆਪਾਂ ਜੇ ਗੁਰੂ ਵਾਲੇ ਨਹੀਂ ਬਣੇ, ਤਾਂ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਗੁਰੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰ ਸਕਦੇ ਹਾਂ ਕਿ ਪਾਤਸ਼ਾਹ ਆਪ ਜੀ ਦੇ ਚਰਨਾਂ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਹਾਜ਼ਰ ਕੀਤੀ ਆ, ਪ੍ਰਵਾਨ ਕਰੋ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਪ੍ਰਵਾਨ ਕਰਨਗੇ। ਤਾਂ ਇਹ ਕੰਮ ਵੀ ਜੇ ਹੋ ਸਕੇ ਤਾਂ ਜ਼ਰੂਰ ਕਰਨਾ, ਅਤੇ ਉਸ ਤੋਂ ਬਾਅਦ ਗੁਰੂ ਘਰ ਜ਼ਰੂਰ ਜਾਣਾ ਹੈ। ਆਪਾਂ ਨਾ ਬਾਕੀ ਦਿਨਾਂ ਦੇ ਵਿੱਚ ਕੰਮ ਧੰਦੇ ਹੀ ਕਰਦੇ ਹਾਂ, ਇੱਧਰ ਉੱਧਰ ਦੀਆਂ ਬਥੇਰੀਆਂ ਗੱਲਾਂ ਕਰ ਲੈਂਦੇ ਹਾਂ, ਪਰ ਕੱਲ੍ਹ ਦਾ ਪੂਰਾ ਦਿਨ ਆਪਾਂ ਗੁਰੂ ਲੇਖੇ ਲਾਉਣਾ ਹੈ। ਗੁਰੂ ਘਰ ਦੇ ਵਿੱਚ ਜਾ ਕੇ ਗੁਰਬਾਣੀ ਦਾ ਪਾਠ ਸੁਣਨਾ ਹੈ, ਗੁਰਬਾਣੀ ਦਾ ਕੀਰਤਨ ਕਥਾ ਵਿਚਾਰ ਪੂਰੇ ਧਿਆਨ ਨਾਲ ਸੁਣ ਕੇ ਆਉਣੀ ਆ, ਕਿਉਂਕਿ ਜੋ ਵੀ ਗੁਰਬਾਣੀ ਦਾ ਪਾਠ ਹੁੰਦਾ ਹੈ ਨਾ, ਇਹ ਸਾਡੇ ਲਈ ਗੁਰੂ ਉਪਦੇਸ਼ ਆ। ਤਾਂ ਕੱਲ੍ਹ ਨੂੰ ਪੂਰੇ ਧਿਆਨ ਦੇ ਨਾਲ ਆਪਾਂ ਉੱਥੋਂ ਸੁਣ ਕੇ ਆਉਣਾ ਹੈ, ਕੁਝ ਹਾਸਲ ਕਰਕੇ ਆਉਣਾ ਹੈ ਕਿ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਕੀ ਉਪਦੇਸ਼ ਦਿੱਤਾ ਹੈ, ਸਾਡੀ ਝੋਲੀ ਦੇ ਵਿੱਚ ਕਿਹੜੀ ਸਿੱਖਿਆ ਪਾ ਕੇ ਭੇਜੀ ਆ। ਤੇ ਇਹ ਤਾਂ ਹੀ ਪਤਾ ਲੱਗੂਗਾ ਜਦੋਂ ਆਪਾਂ ਧਿਆਨ ਦੇ ਨਾਲ ਸੁਣਾਂਗੇ। ਤਾਂ ਇਹ ਕੀਮਤੀ ਵੇਲੇ ਨੂੰ ਇੱਦਾਂ ਹੀ ਥੁਗਵਾ ਨਹੀਂ ਦੇਣਾ ਵੀ ਆਪਾਂ ਗੁਰੂ ਘਰੇ ਜਾਈਏ ਤਾਂ ਬਸ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਜਾਂ ਲੋਕਾਂ ਦੇ ਕੱਪੜੇ ਦੇਖ ਕੇ ਆ ਜਾਈਏ ਵੀ ਕਿੰਨੇ ਕੀ ਪਾਇਆ, ਕਿਹੜਾ ਕਿੱਧਰ ਨੂੰ ਆ ਰਿਹਾ ਜਾ ਰਿਹਾ। ਨਾ, ਧਿਆਨ ਰੱਖਣਾ ਹੈ ਗੁਰੂ ਚਰਨਾਂ ਵੱਲ, ਗੁਰੂ ਦੇ ਉਪਦੇਸ਼ ਵੱਲ, ਗੁਰੂ ਦੀ ਮਿੱਠੀ ਨਿੱਘੀ ਬਾਣੀ ਵੱਲ, ਅਤੇ ਉਸ ਤੋਂ ਬਾਅਦ ਗੁਰੂ ਘਰ ਦੇ ਵਿੱਚ ਜੋ ਵੀ ਸੇਵਾ ਹੋ ਰਹੀ ਆ ਨਾ, ਉਹ ਸੇਵਾ ਜ਼ਰੂਰ ਨਿਭਾਉਣੀ ਆ। ਕਈ ਮੇਰੇ ਵੀਰ ਅਤੇ ਭੈਣਾਂ ਨੇ ਕਿੰਨੇ ਦਿਨਾਂ ਤੋਂ ਤਿਆਰੀਆਂ ਸ਼ੁਰੂ ਕੀਤੀਆਂ ਨੇ, ਉਹਨਾਂ ਨੇ ਲੰਗਰਾਂ ਦੇ ਵਿੱਚ ਯੋਗਦਾਨ ਪਾਏ ਹੋਣਗੇ, ਪਰ ਕੱਲ੍ਹ ਨੂੰ ਲੰਗਰ ਪਕਾਉਣ ਦੀ ਸੇਵਾ ਵੀ ਨਿਭਾਉਣੀ ਆ। ਲੰਗਰਾਂ ਦੀ ਸੇਵਾ, ਬਰਤਨਾਂ ਦੀ ਸੇਵਾ, ਜੋੜਿਆਂ ਦੀ ਸੇਵਾ, ਜੋ ਵੀ ਗੁਰੂ ਘਰ ਦੇ ਵਿੱਚ ਸੇਵਾ ਮਿਲੀ ਨਾ, ਉਹ ਖਿੜੇ ਮਿੱਥੇ ਪ੍ਰਵਾਨ ਕਰਕੇ ਬੜੇ ਚਾਅ ਦੇ ਨਾਲ ਕਰਨੀ ਆ, ਮਨ ਲਾ ਕੇ ਕਰਨੀ ਆ, ਕਿਉਂਕਿ ਕੱਲ੍ਹ ਦਾ ਦਿਨ ਬੜਾ ਪਵਿੱਤਰ ਆ, ਬਹੁਤ ਵੱਡਾ ਦਿਨ ਆ, ਅਤੇ ਆਪਾਂ ਕਲਗੀਧਰ ਪਾਤਸ਼ਾਹ ਦੀਆਂ ਖੁਸ਼ੀਆਂ ਹਾਸਲ ਕਰਨ ਜਾਣਾ ਹੈ ਗੁਰੂ ਘਰ ਦੇ ਵਿੱਚ। ਤਾਂ ਰੱਜ ਕੇ ਸੇਵਾ ਕਰਨੀ ਆ, ਮਨ ਲਾ ਕੇ ਸੇਵਾ ਕਰਨੀ ਆ, ਅਤੇ ਕੀਮਤ ਸਾਡੀ ਕਿਹੜੀ ਕੀਤੀ ਸੇਵਾ ਤੋਂ ਸਤਿਗੁਰ ਸੱਚੇ ਪਾਤਸ਼ਾਹ ਨੂੰ ਸਾਡੇ ਉੱਤੇ ਤਰਸ ਆ ਜਾਵੇ, ਅਤੇ ਸਾਡੇ ਵੀ ਮਾੜੇ ਲੇਖਾਂ ਦੇ ਵਰਕੇ ਪਾੜ ਦਿੱਤੇ ਜਾਣ, ਸਾਡੇ ਉੱਤੇ ਵੀ ਪਾਤਸ਼ਾਹ ਤਰਸ ਕਰ ਲੈਣ, ਸਾਨੂੰ ਵੀ ਆਪਣੇ ਚਰਨਾਂ ਦੇ ਨਾਲ ਜੋੜ ਲੈਣ। ਤਸਵੀਰ ਦੇ ਦਿਨ ਨੂੰ ਬਿਲਕੁਲ ਵੀ ਗਵਾਉਣਾ ਨਹੀਂ ਆ, ਇੱਕ ਇੱਕ ਪਲ, ਇੱਕ ਇੱਕ ਛਿਣ ਗੁਰੂ ਲੇਖੇ ਲਾਉਣਾ ਹੈ, ਗੁਰੂ ਦਾ ਨਾਮ ਜਪਣਾ ਹੈ, ਗੁਰੂ ਦੀ ਸੇਵਾ ਕਰਨੀ ਆ, ਕਥਾ ਕੀਰਤਨ ਸੁਣਨਾ ਹੈ। ਅਤੇ ਇੱਕ ਇੱਥੇ ਮਹਾਂਪੁਰਖ ਜੀ ਹੋਰ ਜੁਗਤ ਦੱਸਦੇ ਨੇ, ਉਹ ਜੁਗਤ ਆਪਾਂ ਸਵੇਰੇ ਆਪਣੇ ਘਰ ਦੇ ਵਿੱਚ ਜ਼ਰੂਰ ਅਪਣਾਉਣੀ ਆ, ਕਿ ਜਦੋਂ ਵੀ ਬੀਬੀਆਂ ਭੈਣਾਂ ਨੇ ਖਾਸ ਕਰਕੇ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਨਾ ਹੈ ਨਾ, ਆਪਣੇ ਕੋਲ ਜਲ ਜ਼ਰੂਰ ਰੱਖਣਾ ਹੈ, ਅਤੇ ਉਹ ਪਾਠ ਕਰਨ ਤੋਂ ਬਾਅਦ, ਅਰਦਾਸ ਕਰਨ ਤੋਂ ਬਾਅਦ ਉਹ ਜਲ ਆਪਣੇ ਪਰਿਵਾਰ ਦੇ ਜੀਆਂ ਨੂੰ ਛਕਾਉਣਾ ਹੈ, ਖਾਸ ਕਰਕੇ ਉਸ ਬੱਚੇ ਨੂੰ ਜਾਂ ਉਸ ਜੀ ਨੂੰ ਜ਼ਰੂਰ ਛਕਾਉਣਾ ਹੈ ਜਿਹਦੀ ਮਾੜੀ ਆਦਤ ਤੋਂ ਆਪਾਂ ਪਰੇਸ਼ਾਨ ਆ, ਜਿਹਨੂੰ ਆਪਾਂ ਸਿੱਧੇ ਰਸਤੇ ਪਾਉਣਾ ਚਾਹੁੰਦੇ ਹਾਂ। ਗੁਰੂ ਦਾ ਪ੍ਰਸ਼ਾਦ, ਗੁਰੂ ਦਾ ਅੰਮ੍ਰਿਤ ਸਮਝ ਕੇ ਉਹਨੂੰ ਇਹ ਜਲ ਛਕਾਉਣਾ ਹੈ, ਅਤੇ ਪਾਠ ਕਰਨ ਤੋਂ ਬਾਅਦ ਆਪਣੇ ਬੱਚੇ ਦੇ ਜਾਂ ਉਸ ਜੀ ਦੇ ਸਿਰ ਦੇ ਉੱਤੇ ਹੱਥ ਜ਼ਰੂਰ ਫੇਰਨਾ ਹੈ ਜਿਹਨੂੰ ਆਪਾਂ ਗੁਰੂ ਦੇ ਲੜ ਲਾਉਣਾ ਚਾਹੁੰਦੇ ਹਾਂ। ਤਾਂ ਇਹ ਕੰਮ ਜ਼ਰੂਰ ਕਰਨਾ ਹੈ। ਵੈਸੇ ਮਹਾਂਪੁਰਖ ਜੀ ਕਹਿੰਦੇ ਹੁੰਦੇ ਨੇ ਘਰ ਦਾ ਜਿਹੜਾ ਵੀ ਜੀ ਗੁਰਬਾਣੀ ਦਾ ਪਾਠ ਕਰਦਾ ਹੈ ਨਾ, ਉਹਨੂੰ ਚਾਹੀਦਾ ਹੈ ਕਿ ਆਪਣੇ ਬੱਚਿਆਂ ਦੇ ਸਿਰ ਦੇ ਉੱਤੇ ਹੱਥ ਜ਼ਰੂਰ ਫੇਰੇ ਜਦੋਂ ਪਾਠ ਕਰਕੇ ਉੱਠਦੇ ਹਾਂ ਨਾ, ਅਰਦਾਸ ਬੇਨਤੀ ਕਰਕੇ, ਉਸ ਤੋਂ ਬਾਅਦ ਆਪਣੇ ਬੱਚਿਆਂ ਦੇ ਸਿਰ ਦੇ ਉੱਤੇ ਹੱਥ ਫੇਰਨਾ ਚਾਹੀਦਾ ਹੈ।